ਹੈਲੋ एवरीवन ਅੱਜ ਆਪਾਂ ਗੱਲ ਕਰਾਂਗੇ ਵੈਂਟੀਲੇਟਰ ਅਲਾਰਮਸ ਜਦੋਂ ਵੀ ਤੁਹਾਨੂੰ NCLEX ਦੇ ਵਿੱਚ ਵੈਂਟੀਲੇਟਰ ਨਾਲ ਰਿਲੇਟਡ ਕੁਐਸਚਨ ਆਊਗਾ ਇਟ ਵਿਲ ਆਲਵੇਜ਼ ਬੀ ਫਰਮ ਈਦਰ ਹਾਈ ਪ੍ਰੈਸ਼ਰ ਅਲਾਰਮ ਔਰ ਲੋ ਪ੍ਰੈਸ਼ਰ ਅਲਾਰਮ ਹੁਣ ਇਹਨੂੰ ਯਾਦ ਰੱਖਣ ਦਾ ਇੱਕ ਬਹੁਤ ਈਜ਼ੀ ਤਰੀਕਾ ਆ L ਫॉर ਲੋ ਸੋ ਥਿੰਕ ਅਬਾਊਟ ਲੀਕਸ ਜਿਵੇਂ ਆਪਣਾ ਪ੍ਰੈਸ਼ਰ ਕੁੱਕਰ ਹੁੰਦਾ ਆ ਉਹਦੇ ਵਿੱਚ ਜਦੋਂ ਤੱਕ ਪ੍ਰੈਸ਼ਰ ਬਿਲਡ ਅਪ ਨਹੀਂ ਹੁੰਦਾ ਇਟ ਕੀਪਸ ਔਨ ਲੀਕਿੰਗ ਕਿਉਂਕਿ ਲੋ ਪ੍ਰੈਸ਼ਰ ਆ ਸੋ ਦੈਟ ਇਜ਼ ਲੋ ਪ੍ਰੈਸ਼ਰ ਅਲਾਰਮ ਐਂਡ ਸੇਮ ਵੇ ਫॉर ਹਾਈ ਪ੍ਰੈਸ਼ਰ ਅਲਾਰਮ everything is sealed so ਉਹਦਾ ਰੀਜ਼ਨ ਹੋਊਗਾ ਕਿਸੇ ਵੀ ਤਰ੍ਹਾਂ ਦੀ obstruction ਤੇ NCLEX ਕੁਐਸਚਨ ਦੇ ਵਿੱਚ ਤੁਹਾਨੂੰ ਇਦਾਂ ਦੇ ਸਿਚੁਏਸ਼ਨਸ ਦਿੱਤੀਆਂ ਹੋਣਗੀਆਂ ਜਿਨ੍ਹਾਂ ਤੋਂ ਤੁਹਾਨੂੰ ਫਿਗਰ ਆਊਟ ਕਰਨਾ ਹੋਊਗਾ ਕਿ ਇਹ ਪ੍ਰੈਸ਼ਰ ਹਾਈ ਅਲਾਰਮ ਆ ਜਾਂ ਲੋ ਅਲਾਰਮ ਸੋ ਆਪਾਂ ਦੇਖਦੇ ਹਾਂ ਉਹ ਐਗਜ਼ਾਮਪਲਸ ਸੋ ਜਿਵੇਂ ਹਾਈ ਪ੍ਰੈਸ਼ਰ ਦੇ ਵਿੱਚ obstruction ਆ ਤੇ obstruction ਦੇ ਕੀ ਰੀਜ਼ਨਸ ਹੋ ਸਕਦੇ ਆ ਪੇਸ਼ੈਂਟ ਦੇ ਕੇਸ ਦੇ ਵਿੱਚ secretions increase ਹੋਣੀਆਂ then kinking of the tubes or ਜੇ ਤੁਹਾਡਾ patient cough ਕਰਦਾ ਪਿਆ ਆ ਜਾਂ even if your patient is biting on the tubes. On the other side, ਜਦੋਂ ਆਪਾਂ leak ਕਹਿੰਦੇ ਆ we're talking about disconnection. So ਹੋ ਸਕਦਾ ਆ ਕਿ ਤੁਹਾਡੀਆਂ tubings ਜਿਹੜੀਆਂ ਉਹ disconnect ਹੋ ਚੁੱਕੀਆਂ ਆਪਸ ਦੇ ਵਿੱਚ ਜਾਂ ਫਿਰ the hardest part is going to be if your patient has stopped breathing. ਹੁਣ ਕਰਨਾ ਕੀ ਆ ਜਦੋਂ ਵੀ ਤੁਹਾਨੂੰ high pressure ਜਾਂ low pressure alarm ਸੁਣੂਗਾ first of all assess the patient. ਜੇ patient ਦੇ ਵਿੱਚ any of these things are act accordingly, followed by that you will be assessing the device. ਤੇ ਕਿਹੜੀ ਚੀਜ਼ ਨਹੀਂ ਕਰਨੀ? Do not silence the alarm. Yeah, that's all about ventilator alarms. And for more such videos, please consider giving us a follow.